अस्सलाम वालेकुम। आज की हमारी वीडियो है वर्म के बारे में। पहले तो इसका वर्म का मॉड्यूल निकालना है। ये देखो, पहले वर्म की दौड़ चेक कर लेनी है, वन लीफ तो दूसरा लीफ तक। मेरे पास आ रहा है 15.7 पॉइंट, 15.7, ठीक है। तो यदा मॉड्यूल कढ़न का फार्मूला यह है, 3.14 मसलन पाई, ये थोड़ी पाई है, ठीक है। इनू मल्टीप्लाई कर देना वा मॉड्यूल दे नाल, पांच मॉड्यूल ला लो, असी पांच मॉड्यूल का हिसाब लाने बराबर 15.7 आ गया, ठीक है। साडा मॉड्यूल निकल आया, पांच मॉड्यूल, ठीक है। और साडा आया मॉड्यूल। हुण इहदी डिग्री कढ़नी है, डिग्री साडी निकलनी है जी, इहदा डाया पहले चैक कर लैणा। साडा डाया आ रहा वा 72.5, ठीक है। इहदा डाया आ गया 72.5, इहनूं डाया 72.5 तसीमे मॉड्यूल, किहड़ा मॉड्यूल आ तुहाडा, पांच मॉड्यूल कढ़े आना सी, पांच बराबर 14.5 आ गया। मनफी दो कर देना वा, मनफी दो, साढ़े वो निकल आया 12.5, ठीक है। 12.5 ये रकम तुसी लिख लैनी एक साइड से, 12.5, ठीक है। आ थोड़ी रकम आ गई। हुण तुसी इहदे कढ़नी आ ए किन्ने मूँह दा थोड़ा वर्म है। साडा वर्म हैगा एक मूँह दा, ठीक है। एक लीव आएगा, एक मूँह का वर्म, ठीक है। असी इतने करना एक तसीमे कड़ी आ, साड़ी रकम निकली है 12.5, 12.5 एक तसीमे 12.5। फिर सैन कर देना इनू, शिफ्ट सैन, शिफ्ट सैन, साड़ी डिग्री आ गई 5.5, ठीक है। यदि वर्म की जी डिग्री है ना साडे की, यदि 5.5 आ रही है, ठीक है। 4.5 डिग्री आ गई, 4.5 साड़ी आ डिग्री आ गई यदि, ठीक है। दूसरा हूँ यदि कढ़नी असी लीड, हूँ यदि लीड असी किदा कढ़नी है, हूँ लीड असी कढ़नी है जी यदि, हूँ कढ़न लगे जी यदि लीड, ठीक है। हूँ पहला मॉड्यूल, थोड़ा मॉड्यूल कड़ा सी, पांच, इनू कर देना मल्टीप्लाई। तुसी किन्नी चूड़ी है थोड़ी, साड़ी चूड़ी आ रही है 15.7, ठीक है। चूड़ी की दौड़ कड़ी है, इनकी दौड़ दसी है ना, इनकी दौड़ हैगी 15.7, ठीक है। इनू मल्टीप्लाई कर देना वा 15.7 ना, 15.7, ठीक है। फिर बराबर आ गया 78.5, 78.5, ठीक है। हूँ शिफ्ट पाई, हूँ पाई लानी है, मेरी शिफ्ट नप के पाई आती है, शिफ्ट पाई, फिर बराबर 15.7 साड़ी दौड़ निकल आई है एक एक मूँह वाले की, ठीक है। हूँ इनू कर देना वा तुसी किन्ने थोड़े मूँह आ, उहदे लीव किन्ने आ थोड़े वर्म दे, वर्म का साडा लीव हैगा एक, असी तसीमे एक कर देना, जरबे एक कर देना, जरबे एक, ठीक है। साड़ी ओ दौड़, फिर इनू कर देना 25.4 ना तसीम, तसीमे 25.4 बराबर आ साड़ी आ गई लीड। यदि वर्म की कड़ी लीड आ ना, ये लीड आ गई हूँ लीड। सो हूँ मेरी मिलेंगे का फार्मूला है वा 10, ठीक है। मेरी मिलेंगे का थलला पेच केड़ा वा, वो 4 चूड़ी का वा, ठीक है। असं तसीमें 10 कर देना, साड़ी आ गई 0.061, साड़ी आ लीड आ गई 0.0681, ठीक है।
ਹੁਣ ਇਹਦੇ ਤੋਂ ਕੱਢਣੀਆਂ ਅਸੀਂ ਗਰਾਰੀਆਂ, ਠੀਕ ਆ। ਹੁਣ ਗਰਾਰੀਆਂ ਅਸੀਂ ਕਿੱਦਾਂ ਕੱਢਣੀਆਂ ਵਾ, ਅਸੀਂ ਸਭ ਤੋਂ ਉੱਤੇ ਕਿਹੜੀ ਹੈ ਨਾ ਗਰਾਰੀ ਆ, ਸਭ ਤੋਂ ਉੱਤੇ ਕਿਹੜੀ ਗਰਾਰੀ ਅਸੀਂ ਲਾਉਣੀ ਆ, ਉਹ ਕੋਸ਼ਿਸ਼ ਕਰਨੀ ਆ ਸਭ ਤੋਂ ਛੋਟੀ ਗਰਾਰੀ ਹੋਵੇ, ਅਸੀਂ 24 ਦੀ ਲਾਉਂਦੇ ਹਾਂ, ਠੀਕ ਆ। ਉਸ ਤੋਂ ਥੱਲੇ ਲਾ ਦਿੰਦੇ ਜੀ ਅਸੀਂ 26 ਦੀ ਲਾ ਦਿੰਦੇ ਹਾਂ, 26 ਦੀ, 24 ਨੂੰ 26 ਨਾਲ ਤਸੀਮ ਕਰ ਦੇਣਾ, ਫਿਰ ਮਲਟੀਪਲਾਈ ਕਰਨਾ ਵਾ ਕਿਹੜੀ ਇੱਥੇ ਗਰਾਰੀ ਲਾਉਣੀ ਹੈ, ਇੱਥੇ ਅਸੀਂ 98 ਦੀ ਲਾ ਦਿੰਦੇ ਹਾਂ, 90 ਦਾ 98, ਠੀਕ ਆ। ਇਸ ਤੋਂ ਥੱਲੇ ਅਸੀਂ ਲਾ ਦਿੰਦੇ ਹਾਂ 120 ਦੀ ਲਾ ਲਓ, ਠੀਕ ਆ। ਸਾਡੀ ਹੁਣ ਲੀਡ ਕੀ ਨਿਕਲਦੀ ਹੈ ਜੀ, 24 ਤਸੀਮੇ 26 ਜ਼ਰਬੇ 98 ਤਸੀਮੇ 120, ਠੀਕ। ਇਹ ਸਾਡੀ ਲੀਡ ਨਹੀਂ ਆ ਰਹੀ, ਅਸੀਂ ਹੁਣ ਗਰਾਰੀਆਂ ਫਿਰ ਚੇਂਜ ਕਰਾਂਗੇ। ਅਸੀਂ ਹੁਣ ਇੱਥੇ ਗਰਾਰੀ ਲਾਉਂਦੇ ਹਾਂ 24, ਇਹਦੇ ਥੱਲੇ ਲਾ ਦਿੰਦੇ 98 ਦੀ, ਕਿਹੜੀ ਯਾਰ 98 ਉੱਤੇ ਲਾਈ ਹੈ ਨਾ, 98 ਨੂੰ ਅਸੀਂ ਥੱਲੇ ਲੈ ਆਉਂਦੇ ਹਾਂ, 98 ਜ਼ਰਬੇ 30, 30 ਜ਼ਰਬੇ 120, ਠੀਕ ਆ। ਹੁਣ ਸਾਡੀ ਲੀਡ ਵੇਖਦੇ ਹਾਂ ਕਿੰਨੀ ਨਿਕਲਦੀ ਹੈ, ਹੁਣ ਸਾਡੀ ਲੀਡ 24 ਤਸੀਮੇ 98 ਜ਼ਰਬੇ 30 ਤਸੀਮੇ 120, ਸਾਡੀ ਲੀਡ ਆ ਗਈ 0.061, ਇਹ ਲੀਡ ਆ ਗਈ ਸਾਡੀ, ਸਾਡੀਆਂ ਗਰਾਰੀਆਂ ਆ ਗਈਆਂ ਹਨ, ਇਹ ਜਿਹੜੀਆਂ, ਠੀਕ ਆ। ਇਹ ਸਾਡੀ ਲੀਡ ਆ ਕਿਹੜੀ, ਮੈਂ ਪਹਿਲੇ ਕੱਢੀ ਉਸ ਫਾਰਮੂਲੇ ਨਾਲ, ਇਹ ਲੀਡ ਆ, ਉਦੋਂ ਲੀਡ ਦੇ ਨਾਲ ਸੇਮ ਸਾਡੀਆਂ ਗਰਾਰੀਆਂ ਆ ਗਈਆਂ। ਹੁਣ ਤੁਹਾਨੂੰ ਮਿਲਿੰਗ 'ਤੇ ਲਾ ਕੇ ਵੀ ਗਰਾਰੀਆਂ ਦਿਖਾਉਂਦੇ ਹਾਂ, ਮਿਲਿੰਗ 'ਤੇ ਤੁਸੀਂ ਇਹ ਗਰਾਰੀਆਂ ਕਿੱਦਾਂ ਲਾਉਣੀਆਂ ਵਾ, ਤਾਂ ਉਹਦੀ ਸੈਟਿੰਗ ਕਿੱਦਾਂ ਕਰਨੀ ਆ, ਕਟਰ ਦੀ ਸੈਟਿੰਗ ਕਿੱਦਾਂ ਕਰਨੀ, ਤੁਸੀਂ ਉਹ ਵੀ ਸਾਰਾ ਕੁਝ ਸਮਝਾਉਂਦੇ ਹਾਂ। ਇਹ ਦੇਖੋ ਸਾਡੀਆਂ ਗਰਾਰੀਆਂ ਜਿਹੜੀਆਂ ਨਾ, ਆ ਉੱਤੇ ਅਸੀਂ 24 ਦੀ ਲਾ ਦਿੱਤੀ, ਉਹਦੇ ਨਾਲ ਆ 98 ਦੀ ਲੱਗ ਗਈ, ਉਹਦੇ ਨਾਲ ਕਿਹੜੀ ਆ 30 ਦੀ ਲੱਗ ਗਈ, ਉਸ ਤੋਂ ਨਾਲ 120 ਦੀ, ਠੀਕ ਹੈ। ਇਹ ਗਰਾਰੀਆਂ ਕਿਹੜੀਆਂ ਮੈਂ ਰਾਤੀ ਕੱਢ ਕੇ ਦਿਖਾਈਆਂ ਸੀਗੀਆਂ, ਉਹ ਗਰਾਰੀਆਂ, ਠੀਕ ਹੈ। ਅਤੇ ਤੁਸੀਂ ਸੈਂਪਲ ਬੰਨ ਲੈਣਾ, ਸੈਂਪਲ ਬੰਨ ਕੇ ਤਾਰ ਬੰਨ ਲੈਣੀ ਹੈ, ਉਹਦੇ ਨਾਲ ਚੈੱਕ ਕਰਨਾ ਵਾ, ਹੁਣ ਘੁੰਮਾ ਕੇ ਚੈੱਕ ਕਰਵਾਉਂਦੇ ਹਾਂ ਤੁਹਾਨੂੰ, ਸਿੱਧਾ ਸਿੱਧਾ ਇਹ ਦੇਖੋ, ਜਿਹੜੀ ਲੀਡ ਅਸੀਂ ਕੱਢੀ ਹੋਈ ਹੈ ਨਾ, ਉਹ ਹੀ ਲੀਡ ਆ, ਤੁਹਾਡੀ ਲੀਡ ਠੀਕ ਆ। ਆ ਜਿਹੜੀਆਂ ਚਾਰ ਗਰਾਰੀਆਂ ਲਾਈਆਂ ਨਾ, ਅਸੀਂ ਦੱਸਿਆ ਸੀ ਨਾ ਰਾਤੀ, 24 ਦੀ, 98 ਦੀ, 30 ਦੀ, 120 ਦੀ, ਠੀਕ ਆ। 24 ਦੀ ਉੱਤੇ ਲੱਗਣੀ ਆ ਡਿਵਾਈਡਿੰਗ ਹੈਡ ਦੇ ਨਾਲ, ਠੀਕ ਆ। ਉਹਦੇ ਨਾਲ ਤੁਹਾਡੀ ਚੱਲਣੀ ਆ 98 ਦੀ, 90 98 ਦੀ, ਉਹਦੇ ਨਾਲ 30 ਦੀ, ਉਹਦੇ ਨਾਲ 120 ਦੀ, ਪੇਚ ਦੇ ਨਾਲ ਜਿਹੜਾ ਮਿਲਿੰਗ ਦਾ ਪੇਚ ਆ, ਇਹ ਦੋ ਹੈਲਪਰ ਆ, ਕੋਈ ਵੀ ਪਾ ਸਕਦੀ ਸਿੱਧੀ ਜੁੜੀ ਆ। ਦੇਖੋ ਸਰ ਜੀ, ਉਹ ਹੀ ਗਰਾਰੀਆਂ ਲੱਗੀਆਂ ਹੋਈਆਂ ਨੇ, ਉਸੇ ਗਰਾਰੀਆਂ ਦੇ ਵਿੱਚ ਹੀ ਅਲਰਮ ਕੱਟਿਆ ਜਾ ਰਿਹਾ। ਹੁਣ ਤਾਂ ਐਂਡ 'ਤੇ ਪਹੁੰਚ ਗਏ, ਮੇਰਾ ਦਰਅਸਲ ਟਾਈਮ ਨਹੀਂ ਲੱਗਿਆ। ਇਹ ਦੋ ਹੈਲਪਰ ਆ ਸੈਂਟਰ 'ਚ, ਇੱਕ ਆ ਇੱਕ ਆ, ਇਹ ਤੁਹਾਡੀ ਹੈਗੀ ਆ ਰਾਈਟ ਹੈਂਡ, ਸੱਜੇ ਹੱਥ ਜਿਹੜੀ ਵਰਮ ਜਿਹੜਾ ਸਿੱਧੇ ਮੂੰਹ ਵਾਲਾ ਨਾ, ਸਿੱਧੀ ਸਿੱਧਾ ਵਰਮ, ਉਹ ਵਰਮ ਕਹਿੰਦੀ ਹੈ ਨਾ ਸਲੈਡ, ਜਿੱਧਰ ਡਿਵੈਲਡਿੰਗ ਹੈਡ ਆ ਨਾ, ਉਸਨੂੰ ਮਿਲਣ ਵਾਲੀ ਸਾਈਡ ਨੂੰ ਜਾਣਾ, ਪਾਲੀ ਸਾਈਡ ਨੂੰ। ਤੁਹਾਡੀ ਪਾਲੀ ਸਾਈਡ ਤੋਂ ਹੈ ਨਾ ਮਿਲਣ ਵਾਲੀ ਸਾਈਡ ਤੋਂ ਇੱਧਰਲੀ ਸਾਈਡ ਨੂੰ ਬਾਹਰ ਨੂੰ ਇਹ ਸਿੱਧੀ ਚੂੜੀ ਆ। ਫਿਰ ਇੱਕ ਵਾਰੀ ਸਮਝ ਲਵੋ ਕਿਹੜੀ ਤੁਹਾਡੀ ਹੈਗੀ ਹੈ ਨਾ, ਇਹ ਸਾਈਡ
ਇਹ ਤੁਹਾਡੀ ਪਾਲੀ ਸਾਈਡ ਨੂੰ ਜਾਣੀ, ਪਾਲੀ ਸਾਈਡ ਨੂੰ, ਆਹ ਹੈੱਡ ਵਾਲੀ ਸਾਈਡ ਪਾਲੀ ਸਾਈਡ ਨੂੰ ਜਿਹੜੀ ਹੈ ਚੀਜ਼ ਹੈ ਇੱਧਰ ਨੂੰ ਆਉਣੀ ਹੈ, ਠੀਕ ਹੈ। ਜੇ ਡਿਵਾਈਡਿੰਗ ਹੈੱਡ ਤੁਹਾਡਾ ਇੱਧਰਲੀ ਸਾਈਡ 'ਤੇ ਬੰਨਿਆ ਆਇਆ ਵਾ, ਠੀਕ ਹੈ। ਜੇ ਡਿਵਾਈਡਿੰਗ ਹੈੱਡ ਤੁਹਾਡਾ ਇੱਧਰ ਆ, ਫਿਰ ਇੱਧਰ ਨੂੰ ਹੀ ਆਉਣੀ ਹੈ, ਠੀਕ ਹੈ। ਜੇ ਤੁਸੀਂ ਲੈਫਟ ਕੱਢਣੀ ਆ, ਲੈਫਟ ਆਹ ਸਾਈਡ, ਫਿਰ ਪਾਲੀ ਸਾਈਡ ਨੂੰ ਜਾਣੀ ਹੈ। ਆਹ ਸਾਡੀ ਡਿਗਰੀ ਲੱਗੀ ਹੈ ਜੀ, ਉਹੀ 4.5 ਮੈਂ ਡਿਗਰੀ ਦੱਸੀ ਸੀਗੀ ਨਾ, ਉਹੀ ਡਿਗਰੀ ਹੈ, ਠੀਕ ਹੈ। 4.5 ਡਿਗਰੀ, ਆਹ 5 ਮਡੂਲ ਦਾ ਵਾ, ਠੀਕ ਹੈ। ਬਰਮ 8 ਨੰਬਰ ਕੱਢਣਾ, ਤਾਂ ਹਰ ਬਰਮ ਦੇ ਉੱਤੇ ਨਾ, ਕਿਹੜਾ ਵੀ ਬਰਮ ਬਣਾਉਣਾ ਵਾ, ਉਹਦੇ ਉੱਤੇ 8 ਨੰਬਰ ਕੱਟਾ ਚੱਲਣਾ ਵਾ, ਠੀਕ ਹੈ।